आख्या कमीनिया आले इब्राहिम दे लंगर भी शिफा ते जेड़ा मोहम्मद दे पुत्र हुसैन दा लंगर ए बीमारियां नहीं नस्ला साफ सारे बड़ा कभी नहीं हो हुसैन दा लंगर खाने वाला हरामी नहीं होता हलाली होता अली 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 सुन नौजवान अली अली करन आलिया अली अली करन आलिया तेरे सीने विच भी अली है तेरी रूह विच भी अली है तेरे खून विच भी अली है तेरिया रगा विच भी अली है अल्लाह की कसम कायनात आलिया जुमले सुनिया रे हुण जुमले बड़े बड़े देन लगा कौन अली है कौन अली है जुमले सुनो यार अल्लाह ने लंगर जारी कीता है आले इब्राहिम दा लंगर भी जारी आ आले मोहम्मद दा लंगर भी जारी आ आले इब्राहिम दा लंगर भी जारी आ आले मोहम्मद जो आले इब्राहिम दा लंगर भी जारी आले मोहम्मद दा लंगर भी जारी मिनू मुल्ला आखन लगा ओ आले इब्राहिम दा लंगर केड़ा है बैठा मुल्ला जी सुनियो यार बैठा मुल्ला जी 7 लाख रुपया लाके हज की सवारी ते हुण सुनी हज की सवारी ते बैके काबे दा तवाफ कर दे आंदा हां करने ओ मैं क्या हजरी इस वजी चुमी आई आंदा हां चुमी आए ओ मैं क्या मकामे इब्राहिम ही चुमी आई मैं क्या आंदा हां चुमी आए ओ मैं क्या सफा मरवा दे दौड़िया के कोई नहीं आंदा दौड़दा रिया वा मैं क्या कुछ पींदा भी रिया है आए हाय हजे नहीं हजे नहीं हुण जुमला पूरा सुनी मैं क्या कुछ पीता भी आके कोई नहीं कारी साहब आखन लगा अल्हम्दुलिल्लाह आपे जमजम पीता रिया आपे जमजम पी कारी साहब तुसी समझ गए आपे जमजम पीता रिया हां मैं क्या मुल्ला जा मसीते जाके सजदे पे जा जिस आपे जमजम नो पीना है ओ इब्राहिम दे पुत्र इस्माइल दे पैरां दा लंगर नारे हैदरी हैदरी क्या बात समझ आई हाल जी बाबा फिर आबे जमजम नसीब फरमावे जुमले सुने गल सुनने वाली सारे की तवज्जो हो गई ए तकरीर है जिहड़ी तुसीं ते सुणदे मैं क्या कोई पीता भी जे इधर जा गल मैं बड़ी वड्डी कर दी कसम खुदा दी इहदे विच अपनी गल ना करियो ज़हरा पाक तुहाडे ते राजी हो जाणगी मैं गल इन्नी मेहनत करके आया ते इस मेहनत नूं ज़ाया नहीं होना चाहिए हुण जुमले सुने जी मैं क्या आबे जमजम अलहम्दुलिल्लाह सुबह भी पीने सा शामी भी पीने सा मैं क्या कदी पाकिस्तान आके दसिया नहीं कि आबे जमजम निकलिया कित्थों हजरत इब्राहिम सन छोटे पुत्र सन बीवी ने पुत्र लैके आ गए घर साहब पुत्र लगी प्यास मां अम्मा हाजरा कदी सफा ते कदी मरवा ते आए हाय ओ बाबा गल पक्की पे करना इंशाल्लाह जे तेरी सारी जिंदगी तेरा पिंड याद ना करे ते गल करे अज गल कोई आम पे करना कुरान पे पढ़ना मुस्तफा दी हदीस पे पढ़ना जुमले सुनिया जे आख्या फिर आंदा मां कदी सफा ते दौड़े मां कदी मरवा ते दौड़े ओ इंतजामी आले हो तोनु मुबारकबाद ज़हरा दा बाबा तोड़े ते राजी हो गया आए हाय सोने गल सोने गल पक्की पे कित्थों
आंदा मां कदी सफा ते दौड़े कदी मरवा ते दौड़े अम्मा हाजरा ते मां तड़पदी सी ना ते मां नबी दी होवे ते रब बर्दाश्त नहीं करदा आए हाय हाय बाबा जी कसम खुदा दी आ मेरे बुजुर्ग सुनरानी चेहरियां ले बैठे ने सुबह आखण के भी मुंडे ओ चंगा काम कीता जे चंगा बुलाया सजे जुमले सुनिया अच्छा मैं आखे कि तू निकलिया कहन लगा कर साहब आंदा फेर ना हजरत इस्माइल अलै सलाम ना पानी दी प्यास विच जेड़े ना उन्हां अड्डियां जमीन ते मारियां आए हाय हाय कुरान दी तफसीर गवाह ने हजार तफसीर लैके तुहाडे सामने लैके आ जाना कि अल्लाह दे नबी ने अड्डियां रगड़ियां की कीता जिथे अल्लाह दे नबी इस्माइल अलै सलाम ए आले इब्राहिम दा लंगर है हजे ते आले मुहम्मद दा पढ़ना ਤੁਸੀਂ ਪਹਿਲਾਂ ਹੀ ਪਰੇਸ਼ਾਨ ਨਾ ਨਾ ਹੋ ਜੇ ਤੇ ਆਲੇ ਮੁਹੰਮਦ ਦਾ ਲੰਗਰ ਪੜਨਾ ਜੁਮਲੇ ਸੁਣਿਆ ਦੇ ਬਾਬਾ ਕੈਸੀ ਗੱਲ ਮੈਂ ਕਿਹਾ ਜਿੱਥੇ ਅੱਡੀ ਲੱਗੀ ਨਾ ਆਲੇ ਇਬਰਾਹੀਮ ਦੀ ਆਏ ਹਾਏ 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 ਜਿਹਨੂੰ ਸਮਝ ਲੱਗ ਰਹੀ ਹੈ ਜਿੱਥੇ ਅੱਡੀ ਲੱਗੀ ਆਲੇ ਇਬਰਾਹੀਮ ਦੀ ਕੁਮਾਈਏ ਟੋਲੇ ਨਹੀਂ ਦਲਾਇਲ ਨਾਲ ਗੱਲ ਪਿਆ ਕਰਨਾ ਜਿੱਥੇ ਅੱਡੀ ਲੱਗੇ ਆਲੇ ਇਬਰਾਹੀਮ ਦੀ ਜਨਾਬੇ ਇਬਰਾਹੀਮ ਦੇ ਪੁੱਤਰ ਦੀ ਉੱਥੋਂ ਅੱਲਾ ਆਬੇ ਜ਼ਮ ਜ਼ਮ ਕੱਢਦਾ ਐ ਹੁਣ ਜੁਮਲਾ ਸੁਣਿਓ ਸਾਰੀ ਤਕਰੀਰ ਦਾ ਨਿਚੋੜ ਜੁਮਲਾ ਦੇ ਛੱਡਾ ਸਾਰੀ ਤਕਰੀਰ ਦਾ ਲੰਗਰ ਪਕਾਇਆ ਜੀ ਜੀ ਮਾਸ਼ਾਅੱਲਾ ਕੀ ਬਾਤ ਹੈ ਇਹ ਜਿਹੜਾ ਲੰਗਰ ਹੁਣ ਗੱਲ ਸੁਣ ਕੇ ਜਦੋਂ ਲੰਗਰ ਖਾਓਗੇ ਨਾ ਫਿਰ ਹੋਰ ਮਜ਼ਾ ਆਏਗਾ ਇੱਕ ਚੀਜ਼ ਦੇ ਜ਼ਾਇਕੇ ਦਾ ਨਾ ਪਤਾ ਹੋਵੇ ਤੋ ਬੰਦਾ ਚੱਕਦਾ ਨਹੀਂ ਖਾਂਦਾ ਪਤਾ ਨਹੀਂ ਮੈਨੂੰ ਸ਼ੂਗਰ ਨਾ ਹੋ ਜਾਏ ਪਤਾ ਨਹੀਂ ਮੇਰਾ ਬਲੱਡ ਪ੍ਰੈਸ਼ਰ ਘੱਟ ਨਾ ਹੋ ਜਾਏ ਤੇ ਜਦੋਂ ਪਤਾ ਲੱਗ ਜਾਏ ਨਾ ਇਹਦੇ ਨਾਲ ਨਾ ਸ਼ੂਗਰ ਵੱਧਦੀ ਹੈ ਤੇ ਨਾ ਬਲੱਡ ਪ੍ਰੈਸ਼ਰ ਘੱਟ ਹੁੰਦਾ ਤੇ ਫਿਰ ਬੰਦੇ ਸ਼ੌਕ ਨਾਲ ਖਾਂਦੇ ਨੇ ਤੇ ਚੰਗਾ ਖਾਂਦੇ ਨੇ ਉਹਨੇ ਲੰਗਰ ਖਾਣ ਵਾਲਿਆ ਜੁਮਲੇ ਸੁਣੀ ਜੇ ਤੂੰ ਉੱਠ ਕੇ ਨਾ ਬੋਲਿਆ ਤੇ ਸੁਲਤਾਨੀ ਜ਼ਿੰਮੇਦਾਰੀ ਤੇਰੀ ਮਸਜਿਦ ਵਿੱਚ ਆਖਿਆ ਆਲੇ ਇਬਰਾਹੀਮ ਦਾ ਲੰਗਰ ਆਵੇ ਜ਼ਮਜ਼ਮ ਬਾਬਾ ਜੀ ਬੁਖਾਰੀ ਸ਼ਰੀਫ ਦੀ ਹਦੀਸ ਮੁਬਾਰਕ ਹੈ ਮੇਰੇ ਨਬੀ ਨੇ ਫਰਮਾਇਆ ਆਵੇ ਜ਼ਮਜ਼ਮ ਪੀਣ ਤੋਂ ਪਹਿਲਾਂ ਬੰਦਾ ਜਿਹੜੀ ਤਮੰਨਾ ਕਰੇ ਅੱਲਾ ਪੂਰੀ ਕਰ ਛੱਡਦਾ ਓ ਗੁੱਲੇ ਵਾਲੀ ਆਲਿਓ ਓ ਆਲੇ ਨਬੀ ਦੀ ਮੁਹੱਬਤ ਵਿੱਚ ਬਹਿਣ ਵਾਲੇ ਅੱਜ ਸੁਣ ਸੁਲਤਾਨੀ ਮੌਜ ਵਿੱਚ ਹੀ ਕਸਮ ਖੁਦਾ ਦੀ ਗੱਲ ਸੁਣ ਅੱਜ ਮੈਂ ਕਿਹਾ ਆਪੇ ਜ਼ਮ ਜ਼ਮ ਪੀਏ ਹੁਣ ਜੁਮਲੇ ਦੇਣ ਲੱਗਾ ਤਵੱਜੋ ਕਰਿਓ ਸਾਰੇ ਨੌਜਵਾਨ ਯਾਰ ਤਵੱਜੋ ਕਰਿਆ ਜੇ ਇੰਜ ਦੀਆਂ ਤਕਰੀਰਾਂ ਵੀ ਮੁਕੱਦਰ ਨਾਲ ਮੇਰੇ ਕੋਲ ਹੁੰਦੀਆਂ ਨੇ ਤੇ ਸੁਣੀਆਂ ਜਾਂਦੀਆਂ ਨੇ ਜੁਮਲੇ ਮੈਂ ਕਿਹਾ ਆਲੇ ਇਬਰਾਹੀਮ ਦੇ ਲੰਗਰ ਵਿੱਚ ਇੰਨੀ ਤਾਕਤ ਹੈ ਦੂਸਰੀ ਹਦੀਸ ਸੁਣ ਮੇਰੇ ਨਬੀ ਨੇ ਫਰਮਾਇਆ ਜਿਹੜਾ ਬੰਦਾ ਆਵੇ ਜ਼ਮ ਜ਼ਮ ਪੀਂਦਾ ਤਵੱਜੋ ਜੀ ਅਜੇ ਮੈਂ ਲੰਗਰ ਪੜ ਲਗਾ ਇਮਾਮ ਆਲੇ ਨਬੀ ਦਾ ਜਿਹੜਾ ਬੰਦਾ ਆਵੇ ਜ਼ਮ ਜ਼ਮ ਪੀਂਦਾ ਕਾਰੀ ਸਾਹਿਬ ਉਹਦੀਆਂ 70 ਬਿਮਾਰੀਆਂ ਦੂਰ ਹੁੰਦੀਆਂ ਪਤਾ ਨਹੀਂ ਹੁਣ ਤੁਸੀਂ ਬੜਾ ਸੋਹਣਾ ਪੇ ਸੁਣਦੇ ਹੋ ਇਹ ਤੁਹਾਡੇ ਬੱਚੇ ਵੀ ਵੇਂਦੇ ਪਏ ਨੇ ਵੀ ਮੌਲਵੀ ਕਰਦਾ ਕੀ ਪਿਆ ਅੱਲਾਹ ਦੀ ਕਸਮ ਜੁਮਲੇ ਸੁਣੀ 70 ਬਿਮਾਰੀਆਂ ਦੂਰ ਹੁੰਦੀਆਂ ਨੇ ਆਪੇ ਜ਼ਮ ਜ਼ਮ ਪੀਏ 70 ਬਿਮਾਰੀਆਂ ਓ ਨੌਜਵਾਨੋ ਓਏ ਨਬੀ ਦੀ ਮਹਿਫਲ ਸਜਾਣ ਵਾਲਿਆ ਵੇਖ ਤੇਰਾ ਬਾਬਾ ਹੱਥ ਚੁੱਕ ਕੇ ਪਿਆਦਾ ਦਿੰਦਾ ਅਗਲਾ ਜੁਮਲਾ ਸੁਣ ਅਗਲਾ ਜੁਮਲਾ ਇਹ ਕੈਮਰਾ ਇੱਧਰ ਕਰੋ ਜੀ ਮੇਰੇ ਵੱਲ ਆਨਲਾਈਨ ਰਿਕਾਰਡ ਕਰਕੇ ਪੂਰੀ ਦੁਨੀਆਂ ਨੂੰ ਦੱਸੋ ਕਿ ਮੌਲਵੀ ਜ਼ਿਕਰ ਹੁਸੈਨ ਕਿਵੇਂ ਕੀਤਾ ਪੈਂਤਨ ਪਾਕ ਦਾ ਜ਼ਿਕਰ ਕਿਵੇਂ ਕੀਤਾ ਆਖਿਆ ਮੌਲਵੀ ਇਮਾਨਦਾਰੀ ਨਾਲ ਦੱਸੀ ਆਏ ਹੋਏ ਆਲੇ ਇਬਰਾਹੀਮ ਦੇ ਲੰਗਰ ਵਿੱਚ ਇੰਨੀ ਪਾਵਰ ਇੰਨੀ ਤਾਕਤ ਜਿੱਥੇ ਇਸਮਾਈਲ ਅੱਡੀਆਂ ਰਗੜ ਹੈ ਜਿੱਥੇ ਇਬਰਾਹੀਮ ਦਾ ਪੁੱਤਰ ਅੱਡੀਆਂ ਰਗੜਦਾ ਜੇ ਜਿੱਥੇ ਇਸਮਾਈਲ ਅੱਡੀਆਂ ਰਗੜਦਾ ਜੇ ਜ਼ਮੀਨ ਵਿੱਚ ਪਾਣੀ ਨਿਕਲਦਾ ਹੈ ਜਿਹਨੂੰ ਜ਼ਮ ਜ਼ਮ ਆਉਂਦੇ ਨੇ ਜਿਹਨੂੰ ਜ਼ਮ ਜ਼ਮ ਆਉਂਦੇ ਨੇ ਵੀਡੀਓ ਲਗਾ ਨੀ ਜੁਮਲਾ ਸੁਣੀ ਹੈ ਜਿਹਨੂੰ ਜ਼ਮ ਜ਼ਮ ਆਉਂਦੇ ਨੇ ਸ਼ਮਾ ਸਾ ਕਿਬਲਾ ਸੂਫੀ ਸਾ ਮੇਰੇ ਨਬੀ ਨੇ ਫਰਮਾਇਆ ਹੈ ਮੇਰੇ ਨਬੀ ਨੇ ਫਰਮਾਇਆ ਸੁਣੀ ਜੁਮਲਾ ਗੁੱਲੇ ਵਾਲੀ ਆਲਿਆ ਮੇਰੇ ਨਬੀ ਨੇ ਫਰਮਾਇਆ ਹੈ ਜਿਹੜਾ ਆਪੇ ਜ਼ਮ ਜ਼ਮ ਦਾ ਇੱਕ ਘੁੱਟ ਪੀਂਦਾ ਹੈ ਅੱਲਾ 70 ਬਿਮਾਰੀਆਂ ਦੂਰ ਕਰਦਾ ਹੈ ਅੱਲਾ 70 ਬਿਮਾਰੀਆਂ ਦੂਰ ਕਰਦਾ ਹੈ ਮੈਂ ਕਿਹਾ ਮੁੱਲਾ ਜੀ ਇਹ ਆਲੇ ਨਬੀ ਦਾ ਲੰਗਰ ਇਹ ਇਬਰਾਹੀਮ ਦੇ ਪੁੱਤਰ ਦੀ ਅੱਡੀ ਨਾਲ ਲੱਗਾ ਹੈ ਹੁਣ ਹਾਂ ਮੈਂ ਤੈਨੂੰ ਦੱਸਣਾ ਵਾ ਆਲੇ ਮੁਹੰਮਦ ਦਾ ਲੰਗਰ ਕਿਹੜਾ ਹੈ ਮੈਂ ਕਿਹਾ ਮੁੱਲਾ ਜੀ ਜੁਮਲੇ ਸੁਣਿਓ ਬਾਬਾ ਜੀ ਮੈਂ ਕਿਹਾ ਮੁੱਲਾ ਜੀ ਆਪੇ ਜ਼ਮ ਜ਼ਮ ਪੀਏ ਆਪੇ ਜ਼ਮ ਤਵੱਜੋ ਜੀ ਆਪੇ ਜ਼ਮ ਜ਼ਮ ਪੀਏ 70 ਬਿਮਾਰੀਆਂ ਵਜੂਦ ਵਿੱਚੋਂ ਨਿਕਲ ਜਾਂਦੀਆਂ ਨੇ ਮੈਂ ਕਿਹਾ ਮੁੱਲਾ ਫਿਰ ਮਸੀਤਾਂ ਵਿੱਚ ਐਲਾਨ ਕਰ ਦੇ ਆਲੇ ਇਬਰਾਹੀਮ ਦਾ ਲੰਗਰ ਖਾਈਏ ਪੀਏ 70 ਬਿਮਾਰੀਆਂ ਦੂਰ ਹੁੰਦੀਆਂ ਨੇ ਮੈਂ ਕਿਹਾ ਮੁੱਲਾ
ਓਏ ਮੇਰੇ ਨਬੀ ਦਾ ਮੁਕਤਦੀ ਆ ਮੁਹੰਮਦ ਇਮਾਮ ਅਲੰਬੀਆ ਹੈ ਅਗਰ ਨਬੀ ਦਾ ਪੁੱਤਰ ਦੀਆਂ ਲਾਵੇ ਸ਼ਿਫਾ ਮਿਲਦੀ ਆ ਆਖਿਆ ਕਮੀਨੀਆ ਆਲੇ ਇਬਰਾਹੀਮ ਦੇ ਲੰਗਰ ਵੀ ਸ਼ਿਫਾ ਹੈ ਤੇ ਜਿਹੜਾ ਮੁਹੰਮਦ ਦੇ ਪੁੱਤਰ ਹੁਸੈਨ ਦਾ ਲੰਗਰ ਹੈ ਇਹ ਬਿਮਾਰੀਆਂ ਨਹੀਂ ਨਸਲਾਂ ਸਾਫ ਕਰਦਾ ਲੋਕਾਂ ਨੂੰ ਦੱਸਦਾ ਹੈ ਕਬੀ ਨਹੀਂ ਉਹ ਹੁਸੈਨ ਦਾ ਲੰਗਰ ਖਾਣ ਵਾਲਾ ਹਰਾਮੀ ਨਹੀਂ ਆਉਂਦਾ ਹਲਾਲੀ ਆਉਂਦਾ ਅਲੀ ਨਾਰੇ ਹਕ ਜੁਮਲੇ ਜ਼ਹਿਨ ਵਿੱਚ ਰੱਖਿਆ ਜੇ ਇਬਰਾਹੀਮ ਜਨਾਬੇ ਇਬਰਾਹੀਮ ਦੇ ਪੁੱਤਰ ਦੀ ਅੱਡੀ ਨਾਲ ਆਬੇ ਜ਼ਮਜ਼ਮ ਲੱਗੇ ਜਿਹੜੇ ਆਂਦੇ ਨੇ ਨਾ ਵਲੀ ਕੀ ਕਰਦੇ ਨੇ ਨਬੀ ਕੀ ਕਰਦੇ ਨੇ ਉਹ ਮੈਂ ਕਿਹਾ ਚੱਲਾ ਹੋਇਆ ਇੱਥੇ ਤੇ ਨਬੀ ਦੀ ਅੱਡੀ ਨਾਲ ਲੱਗਣ ਵਾਲਾ ਪਾਣੀ ਵੀ ਕਮਾਲ ਪਿਆ ਕਰੀ ਜਾਂਦਾ ਹੁਣ ਜੁਮਲੇ ਸੁਣੇ ਬੱਚੋ ਥੱਲੇ ਬਹਿ ਜਾਓ ਥੱਲੇ ਬਹਿ ਜਾਓ ਗੱਲ ਸੁਣੋ ਜੀ ਆ ਜੁਮਲੇ ਬੜੇ ਵੱਡੇ ਦੇਣ ਲੱਗੇ ਆ ਜਿਹੜੇ ਇੱਥੇ ਆਉਂਦੇ ਨੇ ਨਾ ਇੱਥੇ ਬਈ ਲੰਗਰ ਹੁਸੈਨ ਦਾ ਖਾਣਾ ਸ਼ਿਰਕ ਹੈ ਬਿਦਤ ਤੇ ਜਿਹੜੇ ਇੱਥੇ ਫਤਵੇ ਲਾਉਂਦੇ ਨੇ ਨਾ ਜੀ ਜਨਾਬ ਤੁਸੀਂ ਤੇ ਜੁਮਾ ਪੜ੍ਹਦੇ ਮੇਰੇ ਪਿੱਛੇ ਅੱਲਾਹ ਤਾਲਾ ਤੁਹਾਨੂੰ ਸਲਾਮਤੀ ਅਦਾ ਫਰਮਾਏ ਅੱਜ ਤਕਰੀਰ ਵੀ ਉਹ 6 ਸਾਲ ਉਂਝ ਦੀ ਨਹੀਂ ਉੱਥੇ ਜੁਮਿਆਂ 'ਚ ਹੋਈ ਜਿਵੇਂ ਦੀ ਤੁਹਾਡੇ ਪਿੰਡ ਹੋ ਚੱਲੀ ਇਹ ਤੁਹਾਡੀ ਮਿਹਨਤ ਦਾ ਰੰਗ ਹੈ ਨੌਜਵਾਨਾਂ ਦੀ ਮਿਹਨਤ ਦਾ ਰੰਗ ਜੁਮਲੇ ਸੁਣੇ ਜਿਹੜਾ ਤੇ ਤਕਰੀਰ ਪਿਆ ਸੁਣਦਾ ਲੁਕਫੁਨੂਨ ਹੈ ਅੱਛਾ ਇੱਥੇ ਆਉਂਦੇ ਨੇ ਲੰਗਰ ਹੁਸੈਨ ਦਾ ਖਾਣਾ ਸ਼ਿਰਕ ਹੈ ਬਿਦਤ ਹੈ ਸ਼ਿਰਕ ਹੈ ਬਿਦਤ ਮੈਂ ਕਿਹਾ ਉਹ ਕਿਉਂ ਇਹ ਹੁਸੈਨ ਪਾਕ ਦਾ ਨਾਮ ਜੋ ਆ ਗਿਆ ਉੱਤੇ ਇਹ ਗੋਸ ਪਾਕ ਦੀ ਯਾਰ ਮੈਂ ਦਵਾਉਂਦੇ ਹੋ ਮੈਂ ਕਿਹਾ ਅਲਹਮਦੁਲਿਲਾ ਦਵਾਨੇ ਇਹ ਕਿਉਂ ਦਵਾਉਂਦੇ ਹੋ ਮੈਂ ਕਿਹਾ ਸਾਨੂੰ ਚੰਗੇ ਲੱਗਦੇ ਹਾਏ ਹਾਏ ਗੱਲ ਨਹੀਂ ਹੁਣ ਮੇਰੇ ਵੱਲ ਤਵੱਜੋ ਕਰਨੀ ਆਪਣਾ ਅਕੀਦਾ ਮਜ਼ਬੂਤ ਕਰਕੇ ਉੱਠਣਾ ਸਰ ਗੋਸ ਪਾਕ ਦੀ 11ਵੀਂ ਦਵਾਉਂਦੇ ਹੋ ਮੈਂ ਕਿਹਾ ਅਲਹਮਦੁਲਿਲਾ ਲੰਗਰ ਵੀ ਖਾਂਦੇ ਹੋ ਮੈਂ ਕਿਹਾ ਖਾ ਖਾ ਕੇ ਏਡੇ ਹੋਏ ਬਾਬਾ ਪੁੱਤਰ ਪਿਓ ਦੀ ਕਮਾਈ ਖਾਵੇ ਤਾਂ ਫਿਰ ਅੱਖਾਂ ਨਹੀਂ ਕੱਢੀ ਦੀਆਂ ਪਿਓ ਜਿਹਦੀ ਕਮਾਈ ਖਾਂਦੀ ਹੋਈ ਏ ਉਹਦੀਆਂ ਸਾਹਮਣੇ ਅੱਖਾਂ ਨਹੀਂ ਕੱਢੀ ਦੀਆਂ ਤੇ ਉੱਚੀ ਨਹੀਂ ਬੋਲੀ ਦਾ ਉਹਦੇ ਸਾਹਮਣੇ ਸਿਰ ਝੁਕਾ ਕੇ ਬਰਈਦਾ ਕਿ ਇਹਦੀ ਜਵਾਨੀ ਮੇਰੇ ਪਿੱਛੇ ਲੱਗੀ ਹੈ ਹਾਂ ਬਾਬਾ ਇਹਦੀ ਉਮਰ ਮੇਰੇ ਪਿੱਛੇ ਲੱਗੀ ਹੈ ਅੱਜ ਮੇਰਾ ਮੌਜੂ ਨਹੀਂ ਨਾ ਵਾਲਦੈਨ ਦਾ ਫਿਰ ਜ਼ਿੰਦਗੀ ਰਹੀ ਦੇ ਅੱਜ ਜ਼ਿਕਰ ਪਈ ਤਨ ਪਾ ਕੇ ਤੇ ਹਜੇ ਤੇ ਸ਼ੁਰੂ ਹੋਇਆ ਹੁਣ ਜੁਮਲੇ ਸੁਣਿਆ ਜੇ ਗੱਲ ਬੜੀ ਵੱਡੀ ਹੈ ਹੁਣ ਜੁਮਲੇ ਸੁਣਿਆ ਤੀਸਰਾ ਇਨਾਮ ਉਹ ਨੌਜਵਾਨੋ ਤਵੱਜੋ ਯਾਰ ਕਰਿਆ ਜੇ ਤੀਸਰਾ ਇਨਾਮ ਕਿਹੜਾ ਲੰਗਰ ਅੱਲਾ ਨੇ ਜਾਰੀ ਕਰ ਛੱਡਿਆ ਕੀ ਕੀਤਾ ਅੱਛਾ ਪਰ ਪੰਜਾਬ ਦੇ ਵਡੇਰੇ ਬੰਦੇ ਮੇਰੇ ਸਿਰ ਦੇ ਤਾਜ ਅੱਜ ਇੱਥੇ ਫੈਸਲਾ ਨਾ ਕਰੀਏ ਸਾਰੇ ਆਪੋ ਚ ਬੈਠੇ ਇੱਕ ਫੈਸਲਾ ਕਰਕੇ ਉੱਠੀਏ ਤੇ ਵੀਡੀਓ ਰਿਕਾਰਡ ਹੋ ਰਹੀ ਹੈ ਜੁਮਲੇ ਸੁਣਿਆ ਨੇ ਬਾਬਾ ਜੀ ਜੇ ਲੰਗਰ ਹੁਸੈਨ ਦਾ ਖਾਣਾ ਸ਼ਿਰਕ ਹੈ ਬਿਦਤ ਹੈ 11ਵੀਂ ਸ਼ਰੀਫ ਦਾ ਲੰਗਰ ਖਾਣਾ ਬਿਦਤ ਹੈ ਇਹ ਕੱਖ ਲਗਾ ਚੂਚਾ ਕਿਹਦੇ ਨਾਂ ਦਾ ਉਹਨੇ ਕਿਹਾ ਪੀਰ 11ਵੀਂ ਵਾਲੇ ਦਾ ਉਹਨੇ ਕਿਹਾ ਤੂੰ ਤਾਂ ਬੜਾ ਵੱਡਾ ਸ਼ਿਰਕ ਕਰ ਛੱਡਿਆ ਉਹ ਕਿਉਂ ਇਹ 11ਵੀਂ ਵਾਲੇ ਦੇ ਨਾਂ ਦਾ ਚੂਚਾ 11ਵੀਂ ਵਾਲੇ ਦੇ ਨਾਂ ਦਾ ਲੇਲਾ ਉਹ ਇਹ ਨਹੀਂ ਹੁੰਦਾ ਗੈਰ ਉੱਲਾ ਦਾ ਨਾਂ ਆ ਜਾਏ ਤਾਂ ਚੀਜ਼ ਹਰਾਮ ਹੋ ਜਾਂਦੀ ਹੈ ਕਾਰੀ ਸਾਹਿਬ ਜੇ ਮੈਂ ਚੋਣ ਨਾ ਕੱਢਿਆ ਤਾਂ ਤਾਂ ਗੱਲ ਕਰਿਆ ਗੈਰ ਉੱਲਾ ਦਾ ਨਾਂ ਆ ਜਾਏ ਤਾਂ ਚੀਜ਼ ਗੈਰ ਇਹ ਦੂਸਰੇ ਕਹਿੰਦੇ ਨੇ ਸਾਡਾ ਕੀਦਾ ਨਹੀਂ ਉਹ ਦੂਸਰੇ ਆਉਂਦੇ ਨੇ ਗੈਰ ਉੱਲਾ ਦਾ ਨਾਂ ਆ ਜਾਏ ਤਾਂ ਚੀਜ਼ ਹਰਾਮ ਹੋ ਜਾਂਦੀ ਉਮਰੇ ਤਾਂ ਗਿਆ ਮੌਲਵੀ ਸਾਹਿਬ ਮਾਸ਼ਾਅੱਲਾ ਸਮਝ ਗਏ ਹੁਣ ਕਿ ਕੋਈ ਨਹੀਂ ਮਾਸ਼ਾਅੱਲਾ ਉੱਥੇ ਕੋਲ ਮੇਰੇ ਬਹਿ ਗਏ ਤੇ ਨਾਲੇ ਨਫਲ ਪੜੇ ਖਤੀਮੇ ਕਾਬਾ ਦੇ ਕੋਲ ਕਿਬਲਾ ਸਾਹਿਬ ਬਹਿ ਗਏ
ਤੇ ਨਾਲੇ ਆਵੇ ਜ਼ਮਜ਼ਮ ਨੇ ਚਸ ਲੈ ਕੇ ਪੀਵੀ ਜਾਣ ਪਿਆ। ਮੇਰੀ ਨਜ਼ਰ ਬਹਿ ਗਈ ਮੌਲਵੀ, ਉਹ ਮੈਂ ਕਿਹਾ ਇਹ ਤੇ ਉੱਥੇ ਫੈਸਲਾਬਾਦ ਫਤਵੇ ਲਾਉਂਦਾ ਲੋਕਾਂ ਤੇ। ਮੈਂ ਕੋਲ ਜਾ ਕੇ ਬਹਿ ਗਿਆ। ਹੁਣ ਜੁਮਲੇ ਸੁਣਿਆ ਜੀ ਕਰ ਸਾਹਿਬ, ਅਕੀਦਤ ਦੀ ਗੱਲ ਹੈ ਤੇ ਤੁਹਾਡੇ ਬੱਚਿਆਂ ਦੇ ਦਿਲਾਂ ਦੇ ਮੋਹ ਹੈ। ਜੁਮਲੇ ਸੁਣਿਆ ਜੀ, ਮੈਂ ਇੰਤਜ਼ਾਮੀ ਵਾਲੇ ਜੁਮਲੇ ਪਹਿਲਾਂ ਸੁਣ। ਮੈਂ ਮੌਲਵੀ ਦੇ ਕੋਲ ਗਿਆ, ਮੈਂ ਕਿਹਾ ਮੌਲਵੀ ਜੀ ਹਜੀ ਤੁਸੀਂ ਗਾਉਣ? ਮੈਂ ਕਿਹਾ ਮੈਨੂੰ ਛੱਡੋ, ਮੈਂ ਗਾਉਣਾ, ਤੁਸੀਂ ਇਹ ਦੱਸੋ ਕਰਦੇ ਕੀ ਪਿਆ? ਆਏ ਹਾਏ ਜੀ ਬਾਬਾ, ਮੈਂ ਇਨਸ਼ਾਲਾ ਮੋਹਰ ਪੱਕੀ ਲਾਵਾਂ, ਕਰਦੇ ਕੀ ਪਿਆ? ਆਂਦਾ ਪਿਆਸ ਲੱਗੀ ਸੀ, ਆਪੇ ਜ਼ਮਜ਼ਮ ਪੀਤਾ। ਤੇ ਮੈਂ ਕਿਹਾ ਬਾਹਰੋਂ ਪਾਣੀ ਲੈ ਕੇ ਪੀ ਲੈਣਾ ਸੀ ਦੁਕਾਨ ਤੋਂ। ਗੱਲ ਹੋ ਰਹੀ ਹੈ ਬਾਬਾ, ਇਨਸ਼ਾਲਾ ਜੇ ਲੁਕ ਬਣਾਇਆ ਸੁਲਤਾਨੀ ਜ਼ਿੰਮੇਦਾਰ ਹੈ। ਮੈਂ ਕਿਹਾ ਬਾਹਰੋਂ ਲੈ ਕੇ ਪੀ ਲੈਣਾ ਸੀ। ਆਂਦਾ ਉਹ ਕਿਉਂ? ਮੈਂ ਕਿਹਾ ਇਹ ਪਾਣੀ ਦਾ ਤੁਹਾਨੂੰ ਨਹੀਂ ਪਤਾ? ਆਂਦਾ ਉਹ ਕਿਵੇਂ? ਮੈਂ ਕਿਹਾ ਇਹਦੇ ਤੇ ਗੈਰ ਉੱਲਾ ਦਾ ਨਾਂ ਜੇ। ਹਾਏ ਹਾਏ, ਆ ਜਿਹੜੇ ਸਮਝਦੇ ਪਏ ਨੇ ਤਕਰੀਰ, ਜਿਹੜੇ ਜਾਣਦੇ ਪਏ ਨੇ ਕਾਰੀ ਸਾਹਿਬ, ਮੈਂ ਮੋਹਰ ਲਾਉਣ ਲੱਗਾ ਲੰਗਰੇ ਹੁਸੈਨ ਤੇ, ਸਾਰੀ ਜ਼ਿੰਦਗੀ ਯਾਦ ਕਰੇਗਾ। ਮੈਂ ਕਿਹਾ ਇਹਦੇ ਤੇ ਗੈਰ ਉੱਲਾ ਦਾ ਨਾਂ ਜੇ। ਆਂਦਾ ਉਹ ਕਿਵੇਂ? ਮੈਂ ਕਿਹਾ ਕਿਹਦੀਆਂ ਹੱਡੀਆਂ ਨੂੰ ਨਿਕਲਿਆ ਜੀ? ਜਿਹੜੇ ਪੜਿਆ ਪੰਜਾਬ ਵਾਲੇ ਬੰਦੇ, ਸਿਆਣੇ ਬੰਦੇ ਨੇ, ਗੱਲ ਉਹਨਾਂ ਨਾਲ। ਸੁਲਤਾਨੀ ਸਾਹਿਬ ਤੁਸੀਂ ਬੜੀਆਂ ਮਹਿਫਲਾਂ ਪੜੀਆਂ, ਇਨਸ਼ਾਅੱਲਾ ਗੱਲ ਮੰਦ ਰੂਪੇ ਕਰਨਾ ਤੇ ਤੁਹਾਡੇ ਬੱਚਿਆਂ ਦੇ ਅੰਦਰ ਵੀ ਉਤਰ ਰਹੀ ਹੈ। ਇੱਧਰ ਤਵੱਜੋ ਜੀ ਕਰੇ। ਮੈਂ ਕਿਹਾ ਗੈਰ ਉੱਲਾ ਦਾ ਨਾਂ ਜੀ? ਕਹਿੰਦਾ ਕਿਹਦਾ? ਮੈਂ ਕਿਹਾ ਕਿਹਦੀ ਹੱਡੀ ਨਾਲ ਨਿਕਲੇ? ਕਹਿੰਦਾ ਜੀ ਅਲਹਮਦੁਲਿਲਾ, ਹਮ ਵੀ ਤਸਲੀਮ ਕਰਤੇ ਹੈ। ਮੈਂ ਕਿਹਾ ਕੀ ਕਰਨਾ ਤਸਲੀਮ? ਕਹਿੰਦਾ ਹਮ ਵੀ ਤਸਲੀਮ ਕਰਤੇ ਹੈ ਕਿ ਅੱਲਾ ਕੇ ਨਬੀ ਕੀ ਏੜੀਏ ਜ਼ਮੀਨ ਪਰ ਰਗੜੀ ਗਈ ਤੋ ਅੱਲਾ ਨੇ ਜ਼ਮੀਨ ਸੇ ਚਸ਼ਮਾ ਬਾਹਰ ਨਿਕਾਲਾ, ਜਿਸ ਕੋ ਹਜ਼ਰਤ ਹਾਜਰਾ ਨੇ ਆ ਕੇ ਫਰਮਾਇਆ, ਜ਼ਮ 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 ਜ਼ਮ, ਰੁਕ ਜਾ ਰੁਕ ਜਾ ਰੁਕ ਜਾ। ਮੈਂ ਕਿਹਾ ਮੌਲਵੀ ਇਮਾਨਦਾਰੀ ਨਾਲ ਦੱਸ ਫਿਰ, ਜਿਹੜਾ ਪਾਣੀ ਇਬਰਾਹੀਮ ਦੇ ਪੁੱਤਰ ਇਸਮਾਈਲ ਦੀ ਅੱਡੀ ਨਾਲ ਲੱਗ ਕੇ ਨਿਕਲੇ ਤੇ ਫਿਰ ਪੂਰੀ ਦੁਨੀਆ ਜਾਣਦੀ ਹੈ ਕਿ ਪਾਣੀ ਇਸਮਾਈਲ ਦੀ ਅੱਡੀ ਨਾਲ ਨਿਕਲੀ ਹੈ? ਮੈਂ ਕਿਹਾ ਇੱਥੇ ਗੈਰ ਉੱਲਾ ਦਾ ਨਾਂ ਆਇਆ। ਆਖਣ ਲੱਗਾ ਨਹੀਂ ਨਹੀਂ ਇੱਥੇ ਹੋਰ ਹੈ। ਮੈਂ ਕਿਹਾ ਮੁੱਲਾ ਨਾ ਨਾ, ਇੱਥੇ ਹੋਰ ਕੋਈ ਨਹੀਂ, ਉੱਥੇ ਹੋਰ ਕੋਈ ਨਹੀਂ, ਜੇ ਇਸਮਾਈਲ ਦਾ ਨਾਂ ਆ ਬੇ ਜ਼ਮਜ਼ਮ ਤੇ ਆਵੇ ਪਾਣੀ ਸ਼ਿਫਾਵਾਂ ਵੰਡਦਾ ਏ, ਜੇ ਚੋਲਾ ਤੇ ਨਾ ਗੋਸੇ ਆਜ਼ਮ ਦਾ ਆ ਜਾਏ ਚੋਲ ਵੀ ਸ਼ਿਫਾਵਾਂ ਵੰਡਦਾ। ਦਿਲ ਨੂੰ ਲੱਗੀ ਇਹ ਗੱਲ, ਗੱਲ ਉਹਦੇ ਨਾਲ ਜੁਮਲੇ ਸੁਣੇ। ਉਹ ਮੈਂ ਕਿਹਾ ਵੀ ਇੱਥੇ ਤੇ ਪੀਵੀ ਜਾਂਦੇ ਹੋ, ਹਰ ਚੀਜ਼ ਦੀ ਅੜਮ ਕਰੀ ਜਾਂਦੇ ਹੋ, ਉੱਥੇ ਜਾ ਕੇ ਸਾਡੇ ਤੇ ਫਤਵੇ ਲਾਉਂਦੇ। ਅੱਖ ਲਗਾਇਆ ਕਿਥੋਂ? ਮੈਂ ਕਿਹਾ ਜਿੱਥੋਂ ਤੂੰ ਆਇਆ। ਉਹ ਆਖਣ ਲੱਗਾ ਵੀ ਇਹ ਤੇ ਮੁੰਡਾ ਜੇ ਆ ਗਿਆ, ਗੱਲ ਕਿਹੜੀ ਪੈ ਕਰਦਾ? ਮੈਂ ਕਿਹਾ ਜਿੱਥੋਂ ਤੂੰ ਆਇਆ ਉੱਥੋਂ ਹੀ ਮੈਂ ਆਇਆ। ਅੱਖ ਲਗਾ ਪੜਿਆ ਕਿਥੋਂ? ਆਏ ਹਾਏ ਹਾਏ, ਮੈਂ ਜਿਹੜਾ ਉੱਥੇ ਜੁਮਲਾ ਆਖਿਆ ਨਾ ਉਹਨੂੰ ਹੋਰ ਅੱਗ ਲੱਗ ਗਈ। ਆਂਦਾ ਪੜਿਆ ਕਿੱਥੇ? ਮੈਂ ਕਿਹਾ ਜ਼ਹਰਾ ਪਾਕ ਦੀ ਗਲੀ ਦੇ ਨੌਕਰਾਂ ਦੇ ਮਦਰਸੇ ਆ ਵਿੱਚ। ਬਾਬਾ ਯਾਰ ਕੈਸੀ ਗੱਲ, ਜੇ ਆਵੇ ਜ਼ਮਜ਼ਮ ਪੀਏ ਤੇ ਸ਼ਿਰਕ ਬਿਦਤ ਨਹੀਂ, ਉਹਦੇ ਵਿੱਚ ਸ਼ਿਫਾ ਹੈ, ਤੇ ਜੇ ਗਿਆਰਵੀਂ ਵਾਲੇ ਤੇ ਲੰਗਰ ਖਾ ਲਈਏ, ਦਾਲ ਖਾ ਲਈਏ, ਰੋਟੀ ਖਾ ਲਈਏ, ਤੇ ਇੱਥੇ ਸ਼ਿਰਕ ਬਿਦਤ ਕਿਵੇਂ ਹੋ ਗਈ? ਕੋਈ ਸਮਝ ਆਈ ਜੀ? ਕੋਈ ਨਹੀਂ ਗੱਲ ਨਹੀਂ। ਇਹ ਤਿੰਨ ਇਨਾਮ ਸਨ ਜਿਹੜੇ ਮੈਂ ਤੁਹਾਡੀ ਮਸਜਿਦ ਵਿੱਚ ਰਿਕਾਰਡ ਕਰਵਾ ਦਿੱਤੇ ਨੇ, ਪੜ੍ਹ ਦਿੱਤੇ ਨੇ। ਦੋ ਘਰ ਨੇ, ਇਨਾਮ ਤਿੰਨ ਨੇ, ਆਲੇ ਇਬਰਾਹੀਮ, ਆਲੇ ਮੁਹੰਮਦ ਸੱਲੱਲਾ ਸੱਲਮ। ਪਹਿਲਾ ਇਨਾਮ ਬਾਬਾ ਜੀ ਤਵੱਜੋ ਫਰਮਾਇਆ ਜੀ, ਦਰੂਦ ਇਹਨਾਂ ਦੋ ਕਰਾਂ, ਯਾਦ ਹੋ ਗਈ ਜੀ ਗੱਲ। ਦੂਸਰਾ ਇਨਾਮ ਅੱਲਾ ਨੇ ਯਾਦ ਇਹਨਾਂ ਦੀ ਕਿਆਮਤ ਤੱਕ ਜਾਰੀ ਕਰ ਛੱਡੀ, ਯਾਦ ਇਹਨਾਂ ਦੀ ਕਿਆਮਤ ਤੱਕ ਜਾਰੀ ਕਰ ਸਕੀ। ਪੀਰ ਦੇ ਪੁੱਤਰ ਪਿੱਛੇ ਅਮੀਰ ਹੋਣ ਤੋਂ ਰਸ ਹੁੰਦਾ, ਮੈਂ ਹਕੀਕਤ ਕਹਿ ਰਿਹਾ। ਪੀਰ ਦੇ ਪੁੱਤਰ ਪਿੱਛੇ ਅਮੀਰ ਜਾਇਦਾਦਾਂ ਵਾਲੇ ਉਹਨਾਂ ਵੀ ਚੰਗਾ ਲੰਗਰ ਆਉਂਦਾ ਹੋਵੇ ਤੇ ਫਿਰ ਉਰਸ ਹੁੰਦਾ, ਤੇ ਜੇ ਲੜਾਈਆਂ ਬਹਿ ਜਾਣ ਮਾਲ ਦੀਆਂ ਤੇ ਫਿਰ ਉਰਸ ਵੀ ਕਿਸੇ ਨੂੰ ਯਾਦ ਨਹੀਂ ਰਹਿੰਦਾ। ਹਾਂ, ਮੈਂ ਕਿਹਾ ਵਾਹ ਹੁਸੈਨ ਵਾਹ ਹੁਸੈਨ, ਆਏ ਹਾਏ ਹਾਏ, ਵਾਹ ਹੁਸੈਨ ਯਾ ਹੁਸੈਨ ਵਾਹ ਹੁਸੈਨ, ਆਏ ਹਾਏ, ਜਿੱਥੇ ਤੁਹਾਡੇ ਕਦਮ ਲੱਗੇ ਉੱਥੇ ਜਾਨਾ ਕੁਰਬਾਨ ਕਰ ਛੱਡੀਏ। ਦੁਨੀਆ ਤੋਂ ਪਿਆਸੇ ਟੁਰ ਗਏ, ਉਹ ਪੂਰੀ ਕਾਇਨਾਤ ਵਿੱਚ ਆਪਣੇ ਨਾਂ ਦੀਆਂ ਸਬੀਲਾਂ ਜਾਰੀ ਕਰ ਗਏ। ਆਏ ਹਾਏ ਹਾਏ, ਆਪਣੇ ਨਾਂ ਦੀਆਂ ਸਬੀਲਾਂ ਜਾਰੀ ਕਰ ਗਏ, ਆਪਣੇ ਨਾਂ ਦੀਆਂ ਸਬੀਲਾਂ ਜਾਰੀ ਕਰ ਗਏ। ਫਿਰ ਬਾਬਾ ਜੀ ਆਲਾ ਹਜ਼ਰਤ ਇਮਾਮ ਮੁਹੰਮਦ ਰਜ਼ਾ ਖਾਨ ਫਾਜ਼ਲੇ ਬਰੇਲਵੀ ਰਹਿਮਤੁੱਲਾ ਅਲੈਹ ਨੇ ਕਲਮ ਚੁੱਕੀ, ਪਹਿਲਾ ਸ਼ੇਰ ਪੜ੍ਹਨ ਲੱਗਾ ਤਕਰੀਰ ਦਾ, ਐਵੇਂ ਤੇ ਨਹੀਂ ਆਲਾ ਹਜ਼ਰਤ ਫਰਮਾਉਂਦੇ ਨੇ, ਤੂੰ ਹੈ ਨੂਰ ਤੇਰਾ
ਦੀ ਕਰ ਹੁਸੈਨ ਦੇ ਨਾਂ ਦੇ ਸੱਜਾ ਹੱਥ ਬੁਲੰਦ ਕਰ ਮੌਲਾ ਅਲੀ ਦੇ ਨਾਂ ਦੇ ਤੇ ਮਿਲਕ ਦਿਲ ਲਾ ਦਿਆ ਤੂੰ ਹੈ।